ਕੱਚੇ ਤੇਲ ਦੇ ਧਨੀ ਦੇਸ਼ ਵੈਨੇਜ਼ੁਏਲਾ 'ਚ ਅਮਰੀਕਾ ਦਾ ਵਿਰੋਧ ਕਿਉਂ ਹੋ ਰਿਹਾ ਹੈ? 1961 'ਚ ਤਾਂ ਰਾਸ਼ਟਰਪਤੀ ਕੈਨੇਡੀ ਵੀ ਉੱਥੇ ਗਏ ਸੀ, ਰਿਸ਼ਤੇ ਬਹੁਤ ਚੰਗੇ ਲੱਗ ਰਹੇ ਸੀ। ਰਾਸ਼ਟਰਪਤੀ ਦੀ ਪਤਨੀ ਨੇ ਸਪੈਨਿਸ਼ ਬੋਲ ਕੇ ਸਥਾਨਕਾਂ ਤੋਂ ਤਾਰੀਫ ਵੀ ਖੱਟੀ ਸੀ, ਪਰ ਇਸ ਮਿੱਤਰਤਾ ਪਿੱਛੇ ਅਸਲ 'ਚ ਕੀ ਸੀ? ਤੇਲ ਦੇ ਭੰਡਾਰ। 1940 'ਚ ਵੈਨੇਜ਼ੁਏਲਾ ਦੁਨੀਆ ਦੇ ਤੇਲ ਉਤਪਾਦਕਾਂ 'ਚ ਤੀਜੇ ਨੰਬਰ 'ਤੇ ਸੀ। ਅਮਰੀਕੀ ਕੰਪਨੀਆਂ ਉੱਥੇ ਕੰਮ ਕਰਦੀਆਂ ਸੀ। ਅਮਰੀਕਾ ਸਭ ਤੋਂ ਵੱਡਾ ਗਾਹਕ ਵੀ ਸੀ। ਰੂਸ ਤੇ ਅਮਰੀਕਾ ਦੇ ਸ਼ੀਤ ਯੁੱਧ ਦੌਰਾਨ ਵੈਨੇਜ਼ੁਏਲਾ ਨੇ ਗੁਆਂਢੀ ਮੁਲਕ ਕਿਊਬਾ ਖਿਲਾਫ ਵੀ ਅਮਰੀਕਾ ਦਾ ਸਾਥ ਦਿੱਤਾ ਸੀ। 1960 ਤੇ 70ਵਿਆਂ 'ਚ ਵੈਨੇਜ਼ੁਏਲਾ ਨੂੰ ਤੇਲ ਦੇ ਹੋਰ ਭੰਡਾਰ ਮਿਲੇ। ਹਜ਼ਾਰਾਂ ਅਮਰੀਕੀ ਕੰਮ ਲਈ ਵੈਨੇਜ਼ੁਏਲਾ ਰਹਿਣ ਲੱਗੇ। ਉਹਨਾਂ ਦਾ ਸੱਭਿਆਚਾਰ, ਖਾਣਾ ਤੇ ਫੈਸ਼ਨ ਵੀ ਨਾਲ ਚਲਾ ਗਿਆ। ਅਮਰੀਕੀ ਚੀਜ਼ਾਂ ਦਾ ਇੰਨਾ ਚਾਅ ਹੋ ਗਿਆ ਕਿ ਵੈਨੇਜ਼ੁਏਲਾ ਅਮਰੀਕਾ ਲਈ ਵੱਡਾ ਬਾਜ਼ਾਰ ਵੀ ਬਣ ਗਿਆ। ਉੱਥੇ ਹਰ ਕਿਸੇ ਨੂੰ ਇਹ ਗੱਲ ਪਸੰਦ ਨਹੀਂ ਆਈ। ਵੈਨੇਜ਼ੁਏਲਾ ਦੇ ਬਹੁਤ ਲੋਕ ਅਮਰੀਕਾ ਦੇ ਦਬਦਬੇ ਦੇ ਖਿਲਾਫ ਸੀ। ਤੇਲ ਬਹੁਤ ਸੀ, ਪਰ ਲੋਕ ਗਰੀਬ ਵੀ ਬਹੁਤ ਸੀ। ਅਮਰੀਕਾ ਨਾਲ ਜੁੜਿਆ ਤਬਕਾ ਹੋਰ ਅਮੀਰ ਹੋ ਰਿਹਾ ਸੀ। ਅਖੀਰ ਆਮ ਨਾਗਰਿਕਾਂ ਦਾ ਗੁੱਸਾ ਫੁੱਟ ਪਿਆ। ਬਦਲਾਅ 1998 'ਚ ਆਇਆ। ਸਮਾਜਵਾਦੀ ਹਿਊਗੋ ਚਾਵੇਜ਼ ਨੇ ਚੋਣਾਂ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ। ਸਾਲ 2002 ਵਿੱਚ ਫੌਜੀ ਤਖਤਾ ਪਲਟ ਹੋ ਗਿਆ, ਪਰ 48 ਘੰਟੇ ਚੱਲਿਆ। ਚਾਵੇਜ਼ ਨੇ ਕਿਹਾ ਕਿ ਇਸ ਪਿੱਛੇ ਅਮਰੀਕਾ ਦਾ ਹੱਥ ਸੀ। ਹੁਣ ਇਹ ਸਾਫ਼ ਹੈ ਕਿ ਅਮਰੀਕਾ ਨੂੰ ਪਹਿਲਾਂ ਪਤਾ ਸੀ ਅਤੇ ਉਹ ਕੁਝ ਆਗੂਆਂ ਨਾਲ ਸੰਪਰਕ ਵਿੱਚ ਵੀ ਸੀ। ਚਾਵੇਜ਼ ਨੇ ਉਸ ਵੇਲੇ ਮੁੱਦਾ ਸੰਯੁਕਤ ਰਾਸ਼ਟਰ ਕੋਲ ਚੁੱਕਿਆ। ਅਮਰੀਕੀ ਰਾਸ਼ਟਰਪਤੀ ਜਾਰਜ ਬੁਸ਼ ਨੂੰ ਸ਼ੈਤਾਨ ਆਖਿਆ, ਵੱਡੇ ਇਲਜ਼ਾਮ ਲਗਾਏ। ਅਮਰੀਕਾ ਦੇ ਦੁਸ਼ਮਣ ਦੇਸ਼ ਚਾਵੇਜ਼ ਦੇ ਦੋਸਤ ਬਣੇ, ਪਰ ਅਮਰੀਕਾ ਨਾਲ ਤੇਲ ਦਾ ਵਪਾਰ ਪਹਿਲਾਂ ਵਾਂਗ ਕਾਇਮ ਰਿਹਾ। ਪਰ ਹੁਣ ਨਹੀਂ। ਚਾਵੇਜ਼ ਦੀ ਮੌਤ ਤੋਂ ਬਾਅਦ 2013 'ਚ ਨਿਕੋਲਸ ਮਦੂਰੋ ਰਾਸ਼ਟਰਪਤੀ ਬਣੇ। ਅਮਰੀਕਾ ਮੁਤਾਬਕ ਇਸ ਤਾਨਾਸ਼ਾਹ ਕਾਰਨ ਗਰੀਬੀ ਵਧੀ। ਅਮਰੀਕਾ ਨੇ ਉਸਦੀ ਸਰਕਾਰ ਤੇ ਪਾਬੰਦੀਆਂ ਲਗਾ ਦਿੱਤੀਆਂ। ਗੱਲ ਉਦੋਂ ਵਧੀ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਿਰੋਧੀ ਆਗੂ ਨੂੰ ਵੈਨੇਜ਼ੁਏਲਾ ਦਾ ਅਸਲ ਰਾਸ਼ਟਰਪਤੀ ਮੰਨ ਲਿਆ। ਇਸ ਨਾਲ ਰਿਸ਼ਤੇ ਹੋਰ ਵੀ ਵਿਗੜ ਗਏ। ਇਸ ਕਹਾਣੀ ਵਿੱਚ ਇੱਕ ਵੱਡਾ ਤੱਥ ਹੈ ਕਿ ਵੈਨੇਜ਼ੁਏਲਾ ਕੋਲ ਦੁਨੀਆ ਦੇ ਸਭ ਤੋਂ ਵੱਧ ਤੇਲ ਦੇ ਭੰਡਾਰ ਹਨ।